हेलो हाय वेलकम टू एवरीवन ऑन माय यूट्यूब चैनल। मैं ताड़ा अपना दीप दोस्तों अज काफ़ी दिनों बाद मैं वीडियो बनाने लगे दोबारे क्योंकि मैं तुम्हें पता पहला गया हुआ सीगा पटियाले थोड़ा काम सीगा ते पहला हिमाचल गया सीगा हुण भी मैं एक दो दिन सिटी जाके आया। उस तो बाद अज मैं थोड़े लिए वीडियो बनाने लगे अज मैं कहना रिश्तेदारी कितने जाना सीगा उन्होंने भोग से उधर लिए हमने नहा के तैयार होया ते कपड़े पाउण लग गया कपड़े पा के अज तुम वीडियो अज आप गलत कर बहुत दिन हो गए मांझे दुखी दिन मैं क्या ठीक रही चैनल स्टेज हो गया चलो मिलते हूँ आप तैयार हो गए। हेलो हाँ जी दोस्तों लो भी हूँ आप दो तीन दिन में कम से जाना पाओ जी रेडी कपड़े कपड़े पै रहे हैं चक पजामा चिट्टा कुर्ता पजामा पाना जी चिट्टा कुर्ता पजामा उपर की जैकट तो पा के टाइट हो गया यार कुर्ता पजामा हूँ मेरे तुम देख सकते हो टाइट है बिल्कुल क्योंकि पहला मेरे मैं हूँ अगनों भारी हो गया अगनों भारी नौजवान हो गया मैं हूँ मैंने कहा उत्तर होर पटियाले भी बंद ने कहते यार हूँ तू वधिया शरीर जहाँ ठीक हो गया पहले तो हड्डी जी एन देखो आदि कुर्ता पजामा पूरा टाइट है फस रहा मैं कहना जमें नहीं नौजवान गभरू हो गया हूँ मैं गाभरू हो गया तुम्हें दसा सारे नाले ठीक है तो हो गए गाभरू एन करके टिजन विजन कुर्ता यग बाजा च तैयारियां बनने तो आप हम जाना जब रिश्तेदारी फिर आप तरह तरह के दिखावे उ देखियो अज भाई घेंट घेंट चीजा तुम्हें दिखाई जाएगी उत एक आप मोड़ दिए किसान नहीं आता आप लाया बल्ला भी जेब तो लाया जी पहला बाद चलाऊंगा गुट के बच्चों भाई ये ओके टिजन बड़ा टिजन चल पजाम पर थोड़ा उच्चा दी बस हूँ आप इधरों की जबकि ये आई उ जाकट पा जाकट पा ली जाकट पा के फिर आपके टिजन बह मुड़ दो बह दोनी हाँ बह मुड़ के उदू मगरों ओके टिजन बड़ा गोड़ चल मेरे भाई हूँ अपनी रह गई घड़ी इतों इतने भैया जक चक कर ला के घड़ी गल एंड वाह कर देनी है ये हल है हूँ आप ला ली घड़ी तो हूँ आप बूट साफ कर लिए बूट सर मैले थे थोड़े जे चक लिया करते करते देख ओ भाई देख तू माड़ा यार तो साफ कर लग्या लै दस चल कोई ना कर ला तो बूट करके साफ आप टेन करके लै आना चक लिया जराबा बूट पाने बूट पा के फिर चलते आप टी टी कर दे मोटो बलॉगिंग मोटो बलॉगिंग नाले जो मोटो बलॉगिंग दिखाई है थोड़ी जी मोटो बलॉगिंग थोड़ा दिखाई जाऊगी तो होर बाकी आप देखते अगे की हों हले मैं तुम्हें कन्फर्म क्योंकि हले मैनू भी नहीं पता है की करना की नहीं करना तो उदमर लैप दे ओके ओके रिपोर्ट ओके एंड भी एंड गलबात वा ठीक है छा गया छा गया छा गया चाह पी दिए खड़ जा बड़ा शरीर सैट हो चाह पी लिए इधर पर्स चकना वाले आज हवा भी जाके जेब च पा दे चल हूँ आप भी हो गया अपने जेब च पा के हले आप उधर रुमाल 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 काटे चो ये रुमाल पानी हाँ ये भी जेब च पा के भी टिजन हो गया कम उधरों भी ओके कम ए लै भी हूँ अपना की रहा इतने कुछ नहीं रहा आप हूँ माड़ा जहा एक पाना देखे चल ओके आ बस होर अपना कुछ नहीं रहेगा बूट बाट ओके टिजन ने ला ला सार ला सार ला एक अग मर जू कोई तेन रा। हेलो लो जी दोस्तों अपनी ब्लॉगिंग हो गई स्टार्ट हूँ आप है मलेरकोटले तो लुधियाना रोड के उपर हमने हमने मलेरकोट आप क्रॉस किया देख सकते हो दुलमा ग्रिड तो हूँ आप चले अच देखो अपने बूट मोटरसाइकिल अपने को जाना है अच्छ आप यार कम तीन चार ने हले मैं दस नहीं सकता तो हूँ आप जा रहे हैं तो मोटर मैं क्या आप भी तुम्हें मोटर ब्लॉगिंग कर दी माड़ी जी देखते नहीं आप हम मोटर ब्लॉगिंग भी नाल करा करा रीवरी जी अपने मोटर ब्लॉगिंग कर दिया करा तो हम आप जा रहे हैं उत्ते इतों मगरों जाके देखते हैं पहला क्योंकि मैं पहला जिते पहुँचना सगा उ मैं थोड़ा जि जल्दी चल पाया ना करके फिर मैं कॉल से गल की कहते मेरे तो टाइम है फिर मैं रास्ते सोचा भी चल आप क्यों ना लहरे बग चलिए तो हूँ आप जा रहे मोटर ब्लॉगिंग करके लहरे में जा रहे हैं लहरे मेरे भूआ जी ने उन्होंने लगे जा रहे हैं उत्थे उन्होंने नाले आप सवेर का ब्रेकफास्ट कर लाँगे नाले उन्होंने मिल आवेंगे नाले अपनी मोटर ब्लॉगिंग लहरे तक दी जी वधिया रोड हैगा लुधियाने वाला तो आप जा रहे हैं देखो देखो टाली वाले पत्त जोड़ा तेरा भो नहीं बदली है नारे फुल स्पीडा नहीं जाती है गड्डी देखो आप माड़े मौली तो चलाइए नहीं कहते देखते नहीं गो आले दुआले दा जमी नहीं गोली मैं कहना हो मेरे हिसाब से 250 के नेड़े मुंडे मोटरसाइकिल वाह इन्ना तेज चलाई दा वो छूई ना कितने देख लो थले मीटर की जो कि स्क्रीन पर आऊगा कितने कह दो हूँ याद छूई खराब आ उस ध्यान ना दे माड़ा बस ज्यादा छूई खराब आ खराब आता बड़ा तेज आता तो जे कि मेरे नाल मोटर ब्लॉगिंग करनी हो प्लीज़ मैं कॉन्टैक्ट कर सकता मेरे इंस्टाग्राम के उपर दीप गुवारा ब्लॉग के उपर मैं मैसेज कर सकता ठीक है फिर मैं थोनों
ਆਪਾਂ ਮੋਟਰ ਬਲੌਗਿੰਗ ਸ਼ੇਅਰ ਕਰ ਸਕਦੇ ਹਾਂ, ਆਪਾਂ ਲੌਂਗ ਡਰਾਈਵ 'ਤੇ ਵੀ ਜਾ ਸਕਦੇ ਹਾਂ। ਮਤਲਬ ਆਪਣਾ ਸਟਾਪ ਸੀ, ਇਹ ਲਹਿਰੇ ਲਹਿਰੇ ਹੈਗੇ ਅਤੇ ਉਰੇ ਹੁਣ ਮੈਂ ਤੁਹਾਨੂੰ ਦਿਖਾਊਂਗਾ ਕਬੂਤਰ। ਤੁਹਾਨੂੰ ਮੈਂ ਕਬੂਤਰ ਦਿਖਾਉਣਾ ਜੀ, ਘੈਂਟ ਘੈਂਟ ਫਿਰ ਤੁਹਾਡੇ ਲਈ ਵੀ ਹੋਣਗੇ ਜਾਂ ਤੁਸੀਂ ਦੱਸਿਓ। ਕਬੂਤਰ ਦਿਖਾਉਣਾ, ਤੁਹਾਨੂੰ ਮੈਂ ਦਿਖਾਉਣਾ ਚੀਜ਼ਾਂ। ਹੈਲੋ ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਵਾਂ ਅਨੂਰ, ਇਹ ਫਿਰਦੀ ਹੈ ਕਬੂਤਰ ਵਾਲੇ ਮੁੰਡੇ ਦੀ ਕੁੜੀ, ਅਤੇ ਹੁਣ ਇਹਦੇ ਨਾਲ ਦੇਖੋ ਛਾਤਰੀ, ਇਹ ਛਾਤਰੀ ਇਹਦੇ ਵਿੱਚ ਪਤਾ ਕੀ ਕੀਤਾ ਜਾਂਦਾ, ਇਹਦਾ ਕੰਮ ਹੈਗਾ ਵੀ ਮੰਨ ਲਓ ਜਿਹੜੇ ਨਵੇਂ ਕਬੂਤਰ ਨੇ ਬੱਚੇ ਉਹਨਾਂ ਨੂੰ ਇਹਦੇ ਵਿੱਚ ਬਿਠਾ ਕੇ ਇਹ ਪਿੱਕੜ ਰੋਜ਼ ਡੇਲੀ ਮੋਰਨਿੰਗ ਲਾਈ ਜਾਂਦੀ ਹੈ ਅਤੇ ਈਵਨਿੰਗ ਟਾਈਮ ਇਹਨੂੰ ਲਾ ਲੈਂਦੇ ਨੇ, ਥੱਲੇ ਨੀਚੇ ਪੈਪ ਨਿਕਲਦਾ ਇਹਦੇ ਉੱਪਰ ਜਾਂਦੀ ਹੈ ਇਹ, ਅਤੇ ਲਾ ਲੈਂਦੇ ਨੇ ਅਤੇ ਇਹਦੇ ਨਾਲ ਕਬੂਤਰ ਉੱਥੇ ਰਹਿਣਾ ਗਿੱਜ ਜਾਂਦਾ, ਤਾਂ ਜਦੋਂ ਵੀ ਉਹ ਕਬੂਤਰੇ ਨੀਚੇ ਹੁੰਦੇ ਉੱਡਦਾ, ਜਦੋਂ ਇਹਨੂੰ ਬਾਹਰ ਕੱਢ ਦਿੰਦੇ ਨੇ ਜਦ ਕਬੂਤਰ ਆ ਕੇ ਉਹਦੇ ਉੱਪਰ ਬਹਿ ਜਾਂਦਾ, ਇਹਨੂੰ ਛਾਤਰੀ। ਇਹ ਤਾਂ ਕਹਿੰਦੇ ਨੇ ਬੱਬੂ ਮਾਨ ਸਾਹਿਬ ਆਪਣੇ ਉਸਤਾਦ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਹੋਰ ਕਿਤੇ ਲਾਉਣੀ ਉਡਾਰੀਆਂ ਇੱਥੋਂ ਉੱਡ ਜਾਂਦੀ ਆ, ਅਤੇ ਇਦੋਂ ਮਗਰੋਂ ਇੱਕ ਆਹ ਕਬੂਤਰ ਨੇ, ਇਹ ਖੁੱਡਾ, ਇਹ ਦੇਖ ਸਕਦੇ ਸੀ ਇਹ ਖੁੱਡੇ ਨੇ ਅਲੱਗ ਅਲੱਗ, ਇਹਨਾਂ ਦੇ ਕਹਿੰਦਾ ਪਰਦੇ ਮਤਲਬ ਠੰਡ ਤੋਂ ਬਚਾਉਣ ਲਈ ਇਹਨਾਂ ਉੱਪਰ ਇਹ ਮੈਟ ਪਾਇਆ ਗਿਆ। ਇਹ ਦੇਖ ਸਕਦੇ ਸੀ ਕਬੂਤਰ, ਅਲੱਗ ਅਲੱਗ ਕਬੂਤਰ ਨੇ, ਅਤੇ ਯਾਰ ਮੈਨੂੰ ਐਂ ਤਾਂ ਪਤਾ ਨਹੀਂ ਕਿਹੜਾ ਵਧੀਆ ਕਿਹੜਾ ਘਟੀਆ, ਪਰ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜੇ ਮੇਰੇ ਵੀਰ ਮੇਰੇ ਸਬਸਕ੍ਰਾਈਬਰ ਲਾ ਲਓ, ਮੇਰੇ ਵਿਊਅਰ ਲਾ ਲਓ, ਜਿਨ੍ਹਾਂ ਨੂੰ ਇਹਦੇ ਬਾਰੇ ਨੌਲੇਜ ਆ, ਉਹ ਆਪਣਾ ਅਲੱਗ ਅਲੱਗ ਆਪੋ ਆਪਣੇ ਪਹਿਚਾਣੇ ਵੀ ਦੇਖੀ ਜਾਣ ਵੀ ਕਿਹੜਾ ਵਧੀਆ ਕਿਹੜਾ, ਠੀਕ ਹੈ। ਇਹ ਨੇ, ਅਤੇ ਇੱਕ ਨੇ ਇੱਧਰ ਵੀ ਨੇ ਦੋਸਤੋ, ਇਹ ਨੇ ਕਬੂਤਰ ਇਹਦੇ ਵਿੱਚ ਬੈਠੇ ਨੇ, ਤੁਹਾਨੂੰ ਘੱਟ ਦੇਖਦੇ ਹੋਣਗੇ ਮਾੜੇ ਮਾੜੇ ਦੇ, ਕਾਫੀ ਕਬੂਤਰ ਨੇ ਇਹਦੇ ਵਿੱਚ, ਅਤੇ ਇਹਦੇ ਵਿੱਚ ਵੀ ਨੇ ਕਬੂਤਰ, ਆਹ ਤੀਸਰਾ ਖੁੱਡਾ, ਇਹਦੇ ਵਿੱਚ ਕਬੂਤਰ ਨੇ ਦੇਖ ਸਕਦੇ, ਬਹੁਤ ਤਰ੍ਹਾਂ ਤਰ੍ਹਾਂ ਦੇ ਅਲੱਗ ਅਲੱਗ ਕਬੂਤਰ ਰੱਖੇ ਨੇ ਇਹ, ਇਹ ਤਿੰਨ ਖੁੱਡੇ ਨੇ ਕਬੂਤਰਾਂ ਦੇ ਅਤੇ ਉਹ ਇਹਨਾਂ ਦਾ, ਬਾਕੀ ਤੁਹਾਨੂੰ ਸਮਾਨ ਦਿਖਾਉਣਾ, ਅਤੇ ਇਹਨਾਂ ਦੀ ਆਹ ਤਾਂ ਉਹੀ ਛਤਰੀ ਆ, ਇਹਦੇ ਥੱਲੇ ਮੈਟ ਲੱਗ ਜਾਂਦਾ, ਉਹ ਰੰਗ ਦਾ ਜਿਹੜੇ ਰੰਗ ਦੀ ਤੈਅ ਲਾਉਣੀ ਆ, ਤੈਅ ਮਤਲਬ ਵੀ ਘਜਾਉਣਾ ਕਬੂਤਰ, ਤੁਸੀਂ ਉਹ ਰੰਗ ਦੇ ਕਰ ਸਕਦੇ ਹੋ। ਉਹਦੇ ਨਾਲ ਨਾਲ ਇੱਕ ਆਹ ਦੇਖੋ, ਇਹ ਕਿੱਦਾਂ ਆਪਾਂ ਡੰਗਰਾਂ ਨੂੰ ਖੁਰਲੀਆਂ ਹੁੰਦੀਆਂ ਨੇ ਆਪਣੇ ਘਰਾਂ 'ਚ, ਹੁਕਣ ਕਬੂਤਰਾਂ ਲਈ ਖੁਰਲੀ ਆ, ਇਹ ਇੱਕਣੇ ਖੁੱਡੇ ਦੇ ਵਿੱਚ ਰੱਖੀ ਜਾਂਦੀ ਆ, ਖੁੱਡੇ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਇਹ ਛਤਰੀ, ਇਹ ਨੋਰਮਲ ਛਤਰੀ ਹੁੰਦੀ ਆ ਜਿਹਦੇ ਉੱਪਰ ਕਬੂਤਰ ਨੂੰ, ਇਹਦੇ ਨਾਲ ਤੈਨੂੰ ਮੈਂ ਸਿੰਗਲ ਦਿਖਾ ਰਿਹਾ, ਇਹਦੇ ਨਾਲ ਬੰਨ ਕੇ ਕਬੂਤਰ ਤੈਅ 'ਤੇ ਲਾਇਆ ਜਾਂਦਾ। ਹੁਣ ਮੈਡੀਸਨ ਦਿਖਾਉਣਾ, ਇਹ ਸਾਰੀਆਂ ਮੈਡੀਸਨ ਨੇ ਅਲੱਗ ਅਲੱਗ ਜਿਹੜੀਆਂ ਕਬੂਤਰਾਂ ਦੀ ਸਿਹਤ ਲਈ, ਜਿੱਦਾਂ ਇਹ ਜੇ ਮੈਂ ਆਪਾਂ ਬੰਦੇ ਜਾਂ ਐਨੀਮਲ ਵਰਤਦੇ ਹਾਂ ਉੱਕਣੇ ਕਹਿੰਦਾ ਬਰਡਸ ਲਈ ਵੀ ਇਹ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਇਹਦੇ ਨਾਲ, ਆਹ ਲਿਫਿਫਟੀ ਟੂ ਆ, ਬਟ ਇਹਦੇ ਵਿੱਚ ਹੋਰ ਹੋਊਗੀ ਕਿਉਂਕਿ ਕਬੂਤਰ ਨੂੰ ਲਿਫਿਫਟੀ ਟੂ ਨਹੀਂ ਦਿੱਤੀ, ਨਹੀਂ ਉਹੀ ਹੈ, ਦੇਖ ਸਕਦੇ ਤੁਸੀਂ। ਚਲੋ ਕਬੂਤਰ ਵਾਲੇ ਬੰਦੇ ਕਹਾਂ ਕਬੂਤਰ ਇਹਦੇ ਰੱਖੇ, ਅਤੇ ਆਹ ਸਰਿੰਜ ਇਹਦੇ ਨਾਲ ਪਤਾ ਕੀ ਆ, ਦੇਖ ਸਕਦੇ ਹੋ ਇਹਦੇ ਨਾਲ ਪਾਣੀ ਪਾ ਕੇ ਉਹਦੇ ਵਿੱਚ ਸਰਿੰਜ ਦਾ ਮੂੰਹ ਦੇ ਵਿੱਚ ਪਾ ਜਾਂਦੇ, ਮੂਹਰੇ ਪਾਈਪ, ਅਤੇ ਉਹਦੇ ਨਾਲ ਕਬੂਤਰ ਨੂੰ ਪਾਣੀ ਪਿਲਾਇਆ ਜਾਂਦਾ, ਉਹ ਆ ਗਿਆ। ਹੈਲੋ ਹਾਂਜੀ ਦੋਸਤੋ, ਤੁਹਾਨੂੰ ਮੈਂ ਇੱਕ ਹੋਰ ਦੱਸ ਦੇਵਾਂ, ਕਹਿੰਦਾ ਤੁਹਾਨੂੰ ਪਤਾ ਹੀ ਆ ਯਾਰ, ਮੈਂ ਜ਼ਰੂਰ ਕਰਦਾ ਉਹ ਕਿਸਾਨ ਵੀਰਾਂ ਨੂੰ ਜਿਨ੍ਹਾਂ ਨੇ ਹੁਣ ਇੱਕ ਵਾਰ ਜਿਹੜਾ ਆਪਣਾ ਧਰਨਾ ਸੀ ਉਹਨੂੰ ਬਿਲਕੁਲ ਡਾਵਾਂਡੋਲ ਹੋ ਗਿਆ ਸੀ, ਬਟ ਫਿਰ ਵੀ ਮੇਰੇ ਵੀਰਾਂ ਨੇ ਇੱਥੇ ਜਾ ਕੇ ਵੱਧ ਤੋਂ ਵੱਧ ਹੌਂਸਲਾ ਦਿਖਾਇਆ। ਸਲੂਟ ਆ ਯਾਰ ਉਹਨਾਂ ਵੀਰਾਂ ਨੂੰ, ਉਹਨਾਂ ਮਾਵਾਂ ਨੂੰ, ਉਹਨਾਂ ਘਰਦਿਆਂ ਨੂੰ ਜਿਨ੍ਹਾਂ ਨੇ ਆਪਣਾ ਬੇਸ਼ੱਕ ਇਕੱਲਾ ਬੇਸ਼ੱਕ ਚਾਰ ਨੇ ਅਤੇ ਇੱਕ ਪੁੱਤ ਪੁੱਤ ਹੁੰਦਾ, ਉਹਨਾਂ ਨੂੰ ਉਸ ਧਰਨੇ 'ਤੇ ਭੇਜਿਆ, ਸਲੂਟ ਆ ਯਾਰ ਉਹਨਾਂ ਮਾਵਾਂ ਨੂੰ। ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਅਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਅਤੇ ਸਾਰਿਆਂ ਨੂੰ ਬੇਨਤੀ ਕਰੂੰਗਾ ਵੀਰੇ ਪਲੀਜ਼ ਜੇ ਤੁਹਾਡੇ ਕੋਲ ਟਾਈਮ ਹੈਗਾ ਪਲੀਜ਼ ਜਾਓ, ਮੈਂ ਵੀ ਹੁਣ ਜਲਦੀ ਹੀ ਪ੍ਰੋਗਰਾਮ ਬਣਾ ਰਿਹਾ ਜਾਣ ਲਈ, ਕਿਉਂਕਿ ਮੇਰਾ ਇੱਧਰ ਸੈਟਅਪ ਦੀ ਪ੍ਰੋਬਲਮ ਆ, ਤੁਹਾਨੂੰ ਪਤਾ ਹੀ ਆ ਅੱਜ 5-6 ਦਿਨ ਹੋ ਗਏ ਯਾਰ ਵੀਡੀਓ ਨਹੀਂ ਪਈ, ਯੂਟਿਊਬ 'ਤੇ ਵੀ ਵੀਡੀਓ ਦੀ ਪ੍ਰੋਬਲਮ ਸੀ ਤਾਂ ਕਰਕੇ ਉਹ ਸੀ, ਬਟ ਮੈਂ ਇਹ ਇੱਧਰੋਂ ਕਰਕੇ ਇੱਕ ਵਾਰ ਮੇਰਾ ਚੈਨਲ ਰਨਿੰਗ 'ਚ ਹੋ ਜਾਵੇ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ, ਤੁਹਾਨੂੰ ਸ਼ਾਇਦ ਵੀਡੀਓ ਉੱਥੇ ਦੇਖਣ ਨੂੰ ਮਿਲ, ਅਤੇ ਬਹੁਤ ਬਹੁਤ ਮੈਂ ਫਿਰ ਇੱਕ ਵਾਰ ਸਲੂਟ ਕਰਦਾ ਉਹਨਾਂ ਵੀਰਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਜਿਨ੍ਹਾਂ ਨੇ ਆਪਦੇ ਵੀਰਾਂ ਭਾਈਆਂ ਨੂੰ, ਆਪਦੇ ਪੁੱਤਾਂ ਨੂੰ ਉੱਥੇ ਭੇਜਿਆ, ਅਤੇ ਉਹ ਇਸੇ ਤਰ੍ਹਾਂ ਅੜੇ ਰਹਿਣ। ਮੈਂ ਪਰਮਾਤਮਾ ਅੱਗੇ ਫਿਰ ਤੁਹਾਡੇ ਲਈ ਅਰਦਾਸ ਕਰਦਾ ਕਿ ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣ, ਤੁਹਾਨੂੰ ਇੱਕ ਕੋਈ ਤੱਤੀ ਹਵਾ ਦਾ ਬੁੱਲਾ ਵੀ ਨਾ ਲੱਗੇ, ਪਰਮਾਤਮਾ ਤੁਹਾਡੇ 'ਤੇ ਇੰਨੀ ਮਿਹਰ ਰੱਖੇ। ਅਤੇ ਦੋਸਤੋ ਡਕੈਤ ਜੀ ਨੂੰ ਸਲੂਟ, ਜਿਨ੍ਹਾਂ ਨੇ ਇੱਕ ਅੰਸੂ ਦੇ ਨਾਲ ਲੱਖਾਂ, ਇੱਕ ਇੱਕ ਅੰਸੂ ਲੱਖਾਂ ਲੱਖਾਂ ਨੌਜਵਾਨ ਉੱਥੇ ਬੁਲਾਏ ਨੇ, ਅਤੇ ਹੁਣ ਆਪਾਂ ਇੱਥੇ ਦੋਸਤੋ ਤੁਹਾਨੂੰ ਮੈਂ ਦਿਖਾਤਾ, ਇਹ ਵੈਸੇ ਸਟੂਡੀਓ ਆਪਣੀ ਨਹੀਂ ਹੈਗੀ, ਫੇਰ ਕਹਿ ਦੇਵਾਂ ਇਹ ਮੇਰੇ ਭੂਆ ਜੀ ਦਾ ਬੇਟਾ, ਉਹਨਾਂ ਦੀ ਸਟੂਡੀਓ ਆ, ਉਹ ਆਪਣਾ ਉਰੇ ਕੰਮ ਕਰਦੇ ਨੇ, ਅਤੇ ਆਪਾਂ ਬਟ ਬਣਾਉਣੀ ਆ ਅੱਜ, ਮੈਂ ਤਾਂ ਹੀ ਆਇਆ ਸੀ ਅੱਜ ਤੁਹਾਨੂੰ ਵੀਡੀਓ, ਮੈਂ ਤਾਂ ਹੀ ਸਟਾਰਟਿੰਗ ਕੀਤੀ ਸੀ ਕਿਉਂਕਿ ਆਪਾਂ ਅੱਜ ਮੈਂ ਕੈਮਰੇ ਕੁਮਰੇ ਜਾਂ ਸਮਾਨ ਦੇ ਰਿਗਾਰਡਿੰਗ ਗਿਆ ਸੀ, ਬਟ ਉਹ ਉਰੇ ਨਾ ਪ੍ਰੋਬਲਮ ਕਰਕੇ ਉਹ ਥੋੜ੍ਹੇ ਚਲੇ ਗਏ, ਉਹਨਾਂ ਨੂੰ ਜ਼ਰੂਰੀ ਐਮਰਜੈਂਸੀ ਕੰਮ ਆ ਗਿਆ, ਅਤੇ ਤਾਂ ਕਰਕੇ ਸੀ, ਅਤੇ ਪੁੱਤਰ ਵੀ ਤੁਸੀਂ ਦੇਖ ਲਏ, ਅਤੇ ਹੁਣ ਇਹ ਤੋਂ ਬਾਅਦ ਵੀਡੀਓ ਦੇ ਵਿੱਚ ਅੱਗੇ ਜੋ ਪਾਰਟ ਹੋਊਗਾ ਉਹ ਦਿਖਾਉਂਦੇ ਹਾਂ। ਨੌ ਕਿਸਾਨ ਨੌਜਵਾਨ ਏਕਤਾ ਜਿੰਦਾਬਾਦ, ਠੀਕ ਹੈ ਭਰਾਵੋ, ਆਪਾਂ ਵੀ ਨਾਲ ਖੜੇ ਹਾਂ ਕਿਸਾਨਾਂ ਦੇ ਯਾਰ, ਜਿੰਨੇ ਜੋਗੇ ਹੈਗੇ ਆ ਮੇਰੇ, ਬਸ ਥੋੜ੍ਹਾ ਜਿਹਾ ਯਾਰ ਤੁਹਾਨੂੰ ਪਤਾ ਮਜਬੂਰੀਆਂ ਹੁੰਦੀਆਂ ਨੇ, ਦਿਲ ਤਾਂ ਮੇਰਾ ਵੀ ਕਰਦਾ ਮੈਂ ਉੱਥੇ ਰਹਾਂ,
ਬਹੁਤ ਜਨੂਨ ਆਉਂਦਾ ਯਾਰ ਗਾਣੇ ਗੁਣੇ ਸੁਣ ਕੇ, ਬਟ ਉਹ ਵੀ ਗੱਲਾਂ ਸੁਣ ਕੇ, ਪਰ ਮਜਬੂਰੀ ਆ ਯਾਰ ਥੋੜ੍ਹੀ ਜਿਹੀ। ਤੁਹਾਨੂੰ ਪਤਾ ਮੈਂ ਥੋੜ੍ਹਾ ਜਿਹਾ ਮੇਰਾ ਸਿਸਟਮ ਇੱਦਾਂ ਦਾ ਯਾਰ, ਮੇਰੇ ਨਾਲ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਪਤਾ ਮੇਰੇ ਬਾਰੇ ਵੀ ਮੈਂ ਇਹ ਸਿਸਟਮ 'ਚੋਂ ਨਿਕਲ ਕੇ ਅਗਰ ਥੋੜ੍ਹਾ ਟਾਈਮ ਵੀ ਹੋਰ ਪਾਸੇ ਜਾਊਂਗਾ ਤਾਂ ਮੇਰਾ ਸਾਰਾ ਸਿਸਟਮ ਖਰਾਬ ਹੋ ਜਾਣਾ। ਉਹ ਚੀਜ਼ ਨੂੰ ਦੇਖਦੇ ਹੋਏ ਮੈਂ ਪੂਰੀ ਸਪੋਰਟ ਕਰਦਾ, ਬਟ ਫਿਰ ਵੀ ਟਰਾਈ ਕਰੂੰਗਾ ਵੀ ਮੈਂ ਤੁਹਾਡੇ ਲਈ ਦਿੱਲੀ ਆਵਾਂ, ਤੁਹਾਡੇ ਨਾਲ ਆ ਕੇ ਮੋਢੇ ਨਾਲ ਮੋਢਾ ਮਿਲਾਵਾਂ ਵੀਰੇ, ਪੂਰਾ ਉਹ ਆ। ਅਤੇ ਨਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵੈਸੇ ਬਹੁਤ ਵਧੀਆ ਵੀਡੀਓ ਬਣਦੀ ਕਿਉਂਕਿ ਕਬੂਤਰ ਵਾਲਾ ਵੀ ਘਰੇ ਨਹੀਂ ਅਤੇ ਅੱਜ ਸਟੂਡੀਓ ਵਾਲਾ ਵੀ ਘਰੇ ਨਹੀਂ। ਅਤੇ ਜੇ ਹੁੰਦਾ ਕਬੂਤਰ ਵਾਲਾ ਮੈਂ ਤੁਹਾਨੂੰ ਅਲੱਗ ਅਲੱਗ ਕਬੂਤਰਾਂ ਦੇ ਦਿਖਾਉਂਦਾ ਅਤੇ ਤੁਸੀਂ ਅੱਜ ਦਰਬਾਰ ਦੇਖ ਸਕਦੇ ਹੋ। ਇੱਧਰ ਇਹਨਾਂ ਨੇ ਬਾਹਰ ਖਾਧਾ ਨਾ, ਬਹੁਤ ਇਹਦੇ ਓਹਲੇ ਹੁਣ ਦਿਖਣੀ ਨਹੀਂ। ਅਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਅੱਗੇ। ਹੈਲੋ, ਹਾਂ ਵੀ ਦੋਸਤੋ, ਈਵਨਿੰਗ ਹੋ ਗਿਆ, ਸ਼ਾਮ ਹੋ ਗਿਆ ਮੰਨ ਲਓ। ਅਤੇ ਹੁਣ ਮੈਂ ਤੁਹਾਨੂੰ ਦੱਸਾਂ ਵੀ ਜਿਹੜੀ ਮੇਰੀ ਵੀਡੀਓ ਤੁਸੀਂ ਪਹਿਲਾਂ ਦੇਖਿਆ ਇਹ ਤਾਂ ਮੈਂ ਤੁਹਾਨੂੰ ਦਿਖਾ ਤਾ, ਕੁਝ ਹੋਰ ਗੱਲਾਂ ਸੀਗੀਆਂ ਉਹ ਮੈਂ ਤੁਹਾਨੂੰ ਨਹੀਂ ਦਿਖਾ ਸਕਿਆ। ਹੁਣ ਮੈਂ ਮੰਨ ਲਓ ਵੀ ਆਹ ਤੁਸੀਂ ਦੇਖ ਸਕਦੇ ਹੋ ਦਾਣਾ, ਉਹ ਬੈਠਾ ਦਾਣਾ ਮੂੰਗੀ ਵਾਲਾ, ਇਹ ਉਹਦੀ ਉਂਗਲੀ ਦੇਵੇ ਦਾਣਾ। ਉੱਥੇ ਪਹੁੰਚ ਚੁੱਕਿਆ ਮੈਂ, ਇਦੋਂ ਮਗਰੋਂ ਬਸ ਥੋੜ੍ਹਾ ਲੱਗ ਗਿਆ ਮੈਂ ਆਪਣੇ ਜਿੱਥੇ ਗੈਸਟ ਹਾਊਸ 'ਤੇ ਪਹੁੰਚਣਾ ਉੱਥੇ ਤੱਕ, ਅਤੇ ਉਰੇ ਰੁਕ ਗਿਆ। ਅਤੇ ਪਲੀਜ਼ ਆਹ ਮੇਰੀ ਵੀਡੀਓ ਇੰਜੋਏ ਕਰੋ, ਆਉਣ ਵਾਲੀ ਇੱਦੋਂ ਅੱਗੇ ਵੀਡੀਓ ਫਿਰ ਤੁਹਾਨੂੰ ਸਿਰ ਕੱਟ, ਹੁਣ ਵੀਰੇ ਅੱਗੇ ਸਿਰ ਕੱਟ ਵੀਡੀਓ ਆਉਣੀਆਂ ਨੇ, ਹੁਣ ਤਾਂ ਪੂਰੀਆਂ ਟੌਪ ਦੀਆਂ ਵੀਡੀਓ ਆਉਣੀਆਂ ਨੇ, ਤੁਸੀਂ ਵੀ ਆਪ ਦੇਖਿਆ ਕਰੋਗੇ ਕਿਉਂਕਿ ਮੈਂ ਭੱਜਿਆ ਨੱਠਿਆ ਜਿਹੜਾ ਤੁਸੀਂ ਕਹਿੰਦਾ ਵੀ 4-5 ਦਿਨ ਮੈਂ ਵੀਡੀਓ ਨਹੀਂ ਪਾਈ, ਮੈਂ ਇਹੀ ਕੰਮਾਂ ਦੇ ਵਿੱਚ ਫਿਰਦਾ ਸੀ ਵੀ ਆਪਾਂ ਵੀਡੀਓ ਦੀ ਐਡਜਸਟਮੈਂਟ ਇੱਕ ਚੰਗੀ ਤਰ੍ਹਾਂ ਵਧੀਆ ਪਰਪ ਵਧੀਆ ਕੰਟੈਂਟ ਨਾਲ ਵਧੀਆ ਪ੍ਰੋਪਰ ਤਰੀਕੇ ਨਾਲ ਵੀਡੀਓ ਬਣਾ ਕੇ ਤੁਹਾਡੇ ਤੱਕ ਆਉਣਗੀਆਂ। ਪਲੀਜ਼ ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰੋ, ਸ਼ੇਅਰ ਕਰੋ, ਹਰ ਇੱਕ ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਪਲੀਜ਼ ਮੈਂ ਤੁਹਾਡੇ ਸਿਰ 'ਤੇ, ਤੁਸੀਂ ਮੇਰੀ ਬੈਕਬੋਨ, ਮੈਂ ਤੁਹਾਡਾ ਆਪਣਾ ਦੀਪ। ਓਕੇ, ਲਵ ਯੂ ਮਿੱਤਰ।